ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਵੈਲਕਮ ਬੈਕ ਟੂ ਮੋਂਗਾਸ ਫੂਡ ਲੈਬ ਸੋ ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਜ਼ਿਆਦਾ ਯੂਨੀਕ ਡਿਸ਼ ਲੈ ਕੇ ਆਈ ਹਾਂ ਦੈਟਸ ਨਾਟ ਓਨਲੀ ਡਿਲੀਸ਼ੀਅਸ ਬਟ ਆਲਸੋ ਲੁਕਸ ਐਬਸੋਲਿਊਟਲੀ ਬਿਊਟੀਫੁਲ so are you guys also tired of the same old boring idlis? Then stick around because I have just got the thing for you. So let's get started. ਸੋ ਇਹਨੂੰ ਬਣਾਉਣ ਦੇ ਲਈ ਆਪਾਂ ਲਿਆ 1 ਕੱਪ ਰਵਾ ਐਂਡ ਹਾਫ ਕੱਪ ਕਰਡ। ਸੋ ਇਹਨਾਂ ਦੋਵਾਂ ਨੂੰ ਆਪਾਂ ਮਿਕਸ ਕਰ ਲੈਣਾ। ਇੱਕ ਮਿਕਸਿੰਗ ਬਾਉਲ ਲਵਾਂਗੇ, ਉਹਦੇ ਵਿੱਚ ਮੈਂ ਰਵਾ ਪਾਤਾ ਐਂਡ ਹੁਣ ਮੈਂ ਕਰਡ ਪਾਤੀ। ਹੁਣ ਮੈਂ ਇਹਦੇ ਵਿੱਚ ਸਾਲਟ ਐਡ ਕਰਾਂਗੀ। ਸੋ ਮੈਂ ਇੱਥੇ ਹਾਫ ਟੀ ਸਪੂਨ ਸਾਲਟ ਐਡ ਕੀਤਾ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਜਾਂ ਵੱਧ ਕਰ ਸਕਦੇ ਹੋ। ਅਤੇ ਇਹਨੂੰ ਹੁਣ ਆਪਾਂ ਇੱਕ ਨਾਈਸ ਜੈਂਟਲ ਮਿਕਸ ਦੇਵਾਂਗੇ। ਆਫਟਰ ਦੈਟ ਆਈ ਐਮ ਐਡਿੰਗ 3/4 ਕੱਪ ਆਫ ਵਾਟਰ ਇਨ ਇਟ ਐਂਡ ਵੀ ਹੈਵ ਟੂ ਮੇਕ ਅ ਸਮੂਥ ਬੈਟਰ ਐਂਡ ਲੈਟ ਦ ਬੈਟਰ ਰੈਸਟ ਫॉर ਲਾਈਕ 10-15 ਮਿੰਟਸ ਸੋ ਦੈਟ ਜਿਹੜੀ ਆਪਣੀ ਸੂਜੀ ਹੈ ਉਹ ਲਿਕੁਇਡ ਨੂੰ ਐਬਜ਼ੌਰਬ ਕਰ ਲੇ। ਚਲੋ ਹੁਣ ਬੈਟਰ ਤਾਂ ਆਪਣਾ ਰੈਸਟ ਕਰ ਰਿਹਾ, ਪਰ ਆਪਾਂ ਬਿਲਕੁਲ ਵੀ ਰੈਸਟ ਨਹੀਂ ਕਰਨੀ ਹੈਗੀ। ਆਪਾਂ ਜਿਹੜੀ ਆਪਣੀ ਇਡਲੀ ਪਲੇਟਸ ਹੈਗੀਆਂ ਆਪਾਂ ਉਹਨੂੰ ਆਇਲ ਦੇ ਨਾਲ ਗਰੀਸ ਕਰ ਦਾਂਗੇ ਤਾਂ ਕਿ ਜਦੋਂ ਆਪਾਂ ਇਡਲੀ ਨੂੰ ਬਾਹਰ ਕੱਢੀਏ ਤਾਂ ਉਹ ਈਜ਼ੀਲੀ ਬਾਹਰ ਆ ਜਾਏ ਅਤੇ ਇਡਲੀ ਪਲੇਟਸ ਦੇ ਨਾਲ ਸਟਿਕ ਨਾ ਹੋਏ। ਸੋ ਹੁਣ ਬੈਟਰ ਆਪਣਾ ਚੰਗੀ ਤਰ੍ਹਾਂ ਫੁੱਲ ਗਿਆ ਹੈਗਾ, ਬਹੁਤ ਰੈਸਟ ਕਰ ਲਈ ਇਹਨੇ। ਅਤੇ ਹੁਣ ਜਿਹੜਾ ਹੈਗਾ ਆਪਣਾ ਫਰੂਟ ਸਾਲਟ ਇਨੋ, ਇਹਦੇ ਵਿੱਚ ਮੈਂ 1 ਪੈਕੇਟ ਇਨੋ ਪਾ ਰਹੀ ਹਾਂ, ਠੀਕ ਹੈ। ਸੋ 1 ਪੈਕੇਟ ਇਨੋ ਦਾ ਮੈਂ ਪਾਤਾ। ਹੁਣ ਮੈਂ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੀ ਕਿਉਂਕਿ ਮੈਨੂੰ ਬੈਟਰ ਥੋੜ੍ਹਾ ਜਿਹਾ ਗਾੜਾ ਲੱਗ ਰਿਹਾ ਸੀ। ਇਹ ਤੋਂ ਬਾਅਦ ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੀ ਅਤੇ ਤੁਸੀਂ ਦੇਖੋਗੇ ਕਿ ਬੈਟਰ ਤੁਹਾਡਾ ਥੋੜ੍ਹਾ ਜਿਹਾ ਫਲਫੀ ਐਂਡ ਏਅਰੀ ਹੋਣਾ ਸਟਾਰਟ ਹੋ ਜਾਏਗਾ। ਸੋ ਆਪਣਾ ਬੈਟਰ ਬਿਲਕੁਲ ਪਰਫੈਕਟਲੀ ਤਿਆਰ ਹੋ ਗਿਆ। ਹੁਣ ਇਹ ਤੋਂ ਬਾਅਦ ਆਪਾਂ ਇਡਲੀ ਪਲੇਟ ਜਿਹੜੀ ਹੈਗੀ ਆ ਉਹਦੇ ਬੇਸ 'ਤੇ ਆਪਾਂ ਥੋੜ੍ਹੀ ਜਿਹੀ ਗ੍ਰੇਟਡ ਕੈਰਟਸ ਰੱਖ ਦਾਂਗੇ। ਸੋ ਇਹਦੇ ਨਾਲ ਬਹੁਤ ਹੀ ਟੇਸਟੀ ਬਣਨਗੀਆਂ ਇਡਲੀਜ਼। ਉਹ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਜਿਹੜਾ ਇਡਲੀ ਬੈਟਰ ਹੈਗਾ ਉਹ ਐਡ ਕਰ ਦਾਂਗੀ। ਆਪਾਂ ਥੋੜ੍ਹੀ ਜਿਹੀ ਸਪੇਸ ਛੱਡਣੀ ਹੈ ਕਿਉਂਕਿ ਇਡਲੀ ਨੇ ਫੁੱਲਣਾ ਵੀ ਹੈ, ਰਾਈਟ। ਸੋ ਸਪੇਸ ਛੱਡ ਕੇ ਤਾਂ ਕਿ ਇਡਲੀ ਪ੍ਰੋਪਰਲੀ ਫੁੱਲ ਜਾਏ। ਹੁਣ ਐਂਡ 'ਤੇ ਜਿਹੜਾ ਟਵਿਸਟ ਆਪਾਂ ਐਡ ਕੀਤਾ ਹੈ ਸਵੀਟ ਕੋਰਨ ਦਾ, ਠੀਕ ਹੈ। ਇਹ ਹੁਣ ਆਪਣੀ ਇੱਕ ਫਲਾਵਰ ਸ਼ੇਪ ਦੀ ਇਡਲੀ ਬਣ ਗਈ ਹੈ। ਦੇਖੋ ਗਾਇਸ, ਜਿਹੜਾ ਸਵੀਟ ਕੋਰਨ ਵਾਲਾ ਸਟੈਪ ਹੈ ਉਹ ਤੁਸੀਂ ਬਹੁਤ ਫਾਸਟ ਕਰਨਾ ਹੈ। ਛੇਤੀ ਛੇਤੀ ਸਾਰੇ ਸਵੀਟ ਕੋਰਨ ਲਾ ਦੇਣੇ ਆ, ਠੀਕ ਹੈ। ਜਦੋਂ ਸਾਰੇ ਸਵੀਟ ਕੋਰਨ ਲਾ ਤੇ, ਠੀਕ ਹੈ, ਦੋਵੇਂ ਸਟੈਂਡਸ ਇਡਲੀ ਦੇ ਮੈਂ ਲੈ ਲਾਂਗੀ ਅਤੇ ਇਹਨੂੰ ਆਪਾਂ ਸਟੀਮਰ ਦੇ ਵਿੱਚ ਰੱਖ ਦੇਣਾ ਇਹ ਤੋਂ ਬਾਅਦ, ਠੀਕ ਹੈ। ਸਟੀਮਰ ਦੇ ਵਿੱਚ ਇਹਨੂੰ ਮੈਂ ਮੀਡੀਅਮ ਫਲੇਮ 'ਤੇ 15 ਮਿੰਟ ਲਈ ਕੁੱਕ ਕਰਾਂਗੀ। ਸੋ ਇਹਨੂੰ ਮੈਂ ਸਟੀਮ ਕਰਾਂਗੀ until they are fully cooked and there you have it, our beautiful suji flour idlis ready to be served. ਚਲੋ ਹੁਣ ਇਹ ਦੇਖਣ 'ਚ ਤਾਂ ਬਹੁਤ ਜ਼ਿਆਦਾ ਸੋਹਣੀ ਲੱਗ ਹੀ ਰਹੀ ਹੈ, ਪਰ ਇਹ ਖਾਣ 'ਚ ਵੀ ਬਹੁਤ ਜ਼ਿਆਦਾ ਡਿਲੀਸ਼ੀਅਸ ਹੈ। I think this is the perfect combination ever. Like if you want to add some creativity to your breakfast table, then this is the perfect recipe for you. So what are you waiting for? Give this recipe a try and let me know how it turns out in the comments below. Don't forget to like and subscribe for more delicious recipes like this one. Thanks for watching.